70,000 रुपया रेट है जी, बाकी मौके पर माण तन करांगे जी। 250 नंबर है जी, यहाँ सारा बुलट ओरिजिनल है जी, बेंड सलांसर चेंज होया वे, टायर दोने नाल दे अजे तक बई जी। 96,000 रुपया रेट है जी, यदा रेट सब तो सस्ता बुलट 46,000 रुपया रेट है जी, यदा जो आप रेट 50,000 रुपये मांगते हैं मौके पर आए तो माण तन जरूर करांगे जी। असं जी 5,500 चलिया जी, मेरी गरंटी फुल गरंटी जी, एजेंसी रिकॉर्ड चेक करा के देवे जी। स्पैशल बुलट है जी, पूरा ओके है बुलट है जी, सारा ओरिजिनल बुलट है जी। 500 cc लोड है जी, अपने को फौजी रंग का क्लासिक खड़े जी। इस टाइम जिन्हें भी आप वहीकल दे रहे हैं मार्केट नालों बेस्ट रेट देने की कोशिश करा जी। एक्स 135 cc है जी बई जी, मैं दिखाना चाहता बई जी नंबर, स्पैशल नंबर है जी, यदा दो अक्षर नंबर है जी, PB3C84 नंबर है जी, यदा सारा जम है ए तो जेड, ओरिजिनल जम है जी, ये सारा ओरिजिनल बाइक की गरंटी होगी जी साड़ी। जे आप रेट की गल करिए, रेट मिलता नहीं पाया जी, प्रिया स्कूटर 84 मॉडल है जी, नंबर वेखो जी 84 नंबर है जी, यदा मॉडल भी 84 है, नंबर भी 84। फ्रंट टायर नाल दा ओलाई भी लगे हुए वे आ, बफिंग बुफिंग किया जमा रेडी आ, ए तो जेड बुलट ओरिजिनल है जी सारा। ये जो चीज़ पार्ट चेंज होया उस दसांगे पार्ट चेंज होया नहीं होया। गल करिए 15,748 किलोमीटर चलिया हुआ जी, अपनी गरंटी होगी जी मीटर, सारा ओरिजिनल बाइक का ओलाई भी लगे हुए हैं, दोनों टायर नाल दे जी। स्कूटर है जी 84 मॉडल स्टार्ट करके दिखाया, पहली कैक स्टार्ट है जी, हांडा स्टार्ट है पहली कैक। इस बाद आप गल करिए 84 मॉडल थोड़ा मैं स्टार्ट करके दिखाया जी, पहली या दूजी कैक स्टार्ट होगा जी। ये दोस्तों की हाल चाल थोड़े सारे का, उम्मीद करता सारे वधिया होवोंगे। सिनेमैटिक शॉट तुसीं देख ही चुके हो, अज अपने कोल प्रिया स्कूटर मेड इन जापान, होंडा होंडा SS100, M135 बुलेट, वो भी 45,000 रुपये स्टार्टिंग प्राइस से, सारे वर्किंग कंडीशन है। ये नहीं भी यार जिहो जिहा हैगा उहे थोड़ा लैके दिता, चला के भी थोड़ा इस वीडियो दिखावे, ठीक है जी। सारे वहीकल्स नहीं पर जिन्ने के वहीकल्स हो सकते चला के भी दिखावे, स्टार्ट करके भी दिखावे। सो वीडियो पूरी देखे, बहुत ही मजेदार होने वाली आ। वीडियो शुरू करने तो पहला पहला मैं थोड़ा डीलर ना इंट्रोडक्शन कराना, शुरू करने तो पहला पहला ही लाइक कर दियो, बहुत ही मजेदार वीडियो होने वाली है। सो हम थोड़ा मैं इंट्रोडक्शन कराना, फिर जी बाइक से डिटेल देने आप शुरू कर दें। भाई जी मेरा नाम है पप्पू गैल है जी, साड़ी फर्म का नाम गैल बोल्ट आटो डील, फिरोजपुर रोड दुनिया के मोगा, बोल्ट एजेंसी के बिल्कुल सामने है जी। ठीक है, इंट्रोडक्शन भाई जी, मेरा नाम कमल गैल, गैल बुलेट आटो डील अपनी फर्म का नाम जी। ठीक है जी, तो अपने को पुराने तो नवे बुलेट बेचने खरीदने लिए मिल सकते हैं। ठीक है भाई, गल करिए अज वीडियो व्यूवर की दिखा रहे हैं भाई जी। अज वीडियो अपने को बहुत वधिया वधिया चीज़ा आई हैं जी, मार्केट नालों 5-7,000 ना फर्क हैगा जी, अपनी वीडियो रेट सस्ता मिलू जी। ठीक है, मतलब अगर आना तो यार मार्केट ट्राई करके आए हो ना, 5-7,000 रुपया जो एटलीस्ट जो बेस्ट डील हो सके थोड़ा मार्केट रेट नालों बेस्ट ही देंगे। बुलट सब क्लीयर गल करांगे, सच्ची गल करके दसांगे। स्टार्टिंग रेंज क्यों की बुलट वगैरह दी? स्टार्टिंग भाई जी 45,000 रुपए स्टार्ट आएंगे जी अपने को। हाँ जी, 45,000 तो बुलट स्टार्ट है, इस अलावा यामा होंडा, ठीक है जी, ते प्रिया स्कूटर सारी वरायटी होने वाली, 45,000 तो बुलट स्टार्ट। सो वीडियो पूरी वेखे, मजेदार होने वाली है। सो जी बाइक की डिटेल मैं तुम्हें एक एक करके दिखाई शुरू कर दा। जिदा की गल करिए भाई जी, अंदर बुलट लैन लगी हुई भी आ, 500 क्लासिक प्रिया स्कूटर स्पैशल मेड इन जापान, हांडा हांडा 100 जामा, इधर स्टैंडर्ड बुलट की लाइन लगी हुई है। सारी वीडियो वेखो भाई जी, मजेदार वीडियो होगी पूरी जी। जे आप गल करिए, यह है जी इलेक्ट्रा मॉडल है जी,
2008 ਮਾਡਲ ਹੈ ਜੀ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਵੀ ਆ ਇਹਨੂੰ, ਫਰੰਟ ਟਾਇਰ ਇਹਦਾ ਨਾਲ ਦਾ ਜੀ, ਅਲਾਈ ਵੀ ਲੱਗੇ ਹੋਏ, 5 speed ਹੈ ਜੀ ਬੁਲਟ ਇਹ, ਸਾਰਾ ਓਰੀਜਨਲ ਬੁਲਟ ਹੈ ਜੀ, ਪਿਛਲਾ ਟਾਇਰ ਚੌੜਾ ਪਾਇਆ ਹੋਇਆ। ਜੇ ਆਪਾਂ ਗੱਲ ਕਰੀਏ ਰੇਟ ਦੀ ਤਾਂ ਇਹਦਾ 78,000 ਰੁਪਏ ਰੇਟ ਹੈ ਜੀ, ਅਤੇ ਬਾਕੀ ਮੌਕੇ 'ਤੇ ਮਾਣ ਤਾਨ ਕਰਾਂਗੇ ਜੀ। 2008 ਮਾਡਲ ਹੈ ਜੀ ਇਹ। ਅੱਗੇ ਆਪਾਂ ਗੱਲ ਕਰੀਏ ਸਟੈਂਡਰਡ ਬੁਲਟ ਹੈ ਜੀ, 2012 ਮਾਡਲ ਹੈ ਜੀ, ਮੋਗਾ ਨੰਬਰ ਆ, 5004 ਨੰਬਰ ਹੈ ਜੀ ਇਹਦਾ, ਫਰੰਟ ਟਾਇਰ ਨਾਲ ਦਾ ਜੀ, ਓਲਾਈ ਵੀ ਲੱਗੇ ਹੋਏ ਆ, ਬੈਕ ਟਾਇਰ ਨਵਾਂ ਪਵਾਇਆ ਜੀ ਇਹਦਾ ਚੌੜਾ ਜੀ। ਜੇ ਆਪਾਂ ਕਿਲੋਮੀਟਰ ਦੀ ਗੱਲ ਕਰੀਏ ਤਾਂ ਜੀ ਇਹ 13,436 ਕਿਲੋਮੀਟਰ ਚੱਲਿਆ ਜੀ, ਅਤੇ ਰੇਟ ਦੀ 98,000 ਰੁਪਏ ਰੇਟ ਹੈ ਜੀ ਇਹਦਾ। 2012 ਮਾਡਲ ਆ, 98,000 ਰੁਪਏ ਰੇਟ ਹੈ ਜੀ ਇਹਦਾ। ਇਸ ਤੋਂ ਅੱਗੇ ਗੱਲ ਕਰੀਏ ਬਾਈ ਜੀ ਆਪਾਂ, ਆਪਣੇ ਕੋਲ ਸਪੈਸ਼ਲ ਬੁਲਟ ਹੈ ਜੀ ਇਹ ਤੁਹਾਡੇ ਸਾਰਿਆਂ ਵਾਸਤੇ, ਇਹ 1984 ਮਾਡਲ ਹੈ ਜੀ ਇਹ, ਅਤੇ 1984 ਮਾਡਲ ਆ, ਇੰਜਨ ਦਾ ਸਾਰਾ ਓਵਰਆਲ ਕੰਮ ਹੋਇਆ ਹੋਇਆ ਇਹਦਾ, ਸਰਵਿਸ ਨਵੀਂ ਹੋਈ ਵੀ ਆ, ਫਰੰਟ ਟਾਇਰ ਅਤੇ ਪਿਛਲਾ ਟਾਇਰ ਬਿਲਕੁਲ ਨਵਾਂ ਪਾਇਆ ਜੀ ਇਹਦਾ, ਟੂਲ ਬੋਕਸ ਫਰੰਟ ਮਗਰਾਟ ਪਿਛਲਾ ਮਗਰਾਟ ਓਰੀਜਨਲ ਬਈ ਜਾਂਸੀ ਦੇ ਵਿੱਚੋਂ ਪਵਾਇਆ ਵਾ। ਅਤੇ ਜੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਸਭ ਤੋਂ ਸਸਤਾ ਬੁਲਟ 46,000 ਰੁਪਇਆ ਰੇਟ ਹੈ ਜੀ ਇਹਦਾ। ਜੇ ਤੁਸੀਂ ਬਫਿੰਗ ਕਰਾਉਣਾ ਚਾਹੁੰਦੇ ਹਾਂ ਅਸੀਂ ਕਰਵਾ ਵੀ ਦੇਵਾਂਗੇ, ਉਹਦਾ ਐਕਸਟਰਾ ਖਰਚਾ ਤੁਹਾਡਾ ਹੋਊਗਾ ਜੀ। ਤੋਂ ਅੱਗੇ ਆਪਾਂ ਗੱਲ ਕਰੀਏ ਬਾਈ ਜੀ, 1991 ਮਾਡਲ ਹੈ ਜੀ ਇਹ, ਦੋਨੇ ਟਾਇਰ ਨਵੇਂ ਪਵਾਏ ਹੈ ਜੀ, ਮਗਰਾਟ ਹਾਂਡੀ ਟੂਲ ਬੋਕਸ ਨਵੇਂ ਪਵਾਏ ਜੀ ਇਹਦੇ। ਅਤੇ ਜੇ ਆਪਾਂ ਗੱਲ ਕਰੀਏ, ਇਹ UP ਨੰਬਰ ਹੈ ਜੀ, ਪੰਜਾਬ 'ਚ ਟ੍ਰਾਂਸਫਰ ਹੋਇਆ ਹੋਇਆ ਇਹ, 91 ਮਾਡਲ ਹੈ ਜੀ ਇਹਦਾ। ਆਪਾਂ ਰੇਟ 50,000 ਰੁਪਏ ਮੰਗਦੇ ਹਾਂ, ਮੌਕੇ 'ਤੇ ਆਏ ਤੋਂ ਮਾਣ ਤਾਨ ਜ਼ਰੂਰ ਕਰਾਂਗੇ ਜੀ ਅਸੀਂ ਇਹਦਾ। ਇਸ ਤੋਂ ਅੱਗੇ ਆਪਾਂ ਗੱਲ ਕਰੀਏ, 2016 ਮਾਡਲ ਹੈ ਜੀ ਇਹ, ਫਰੰਟ ਟਾਇਰ ਨਾਲ ਦਾ ਜੀ ਇਹਦਾ, ਓਲਾਈ ਵੀ ਲੱਗੇ ਹੋਏ ਆ, 29,000 ਕਿਲੋਮੀਟਰ ਚੱਲਿਆ ਬਾਈ ਜੀ ਇਹ, ਜੈਨੂਇਨ ਬੁਲਟ ਹੈ ਸਾਰਾ। ਜੇ ਆਪਾਂ ਰੇਟ ਦੀ ਗੱਲ ਕਰੀਏ, ਆਪਾਂ 1,35,000 ਰੁਪਇਆ ਡਿਮਾਂਡ ਕਰਦੇ ਹਾਂ ਜੀ ਇਹਦੀ, ਬਾਕੀ ਮੌਕੇ 'ਤੇ ਜ਼ਰੂਰ ਕਰਾਂਗੇ ਲੈਸ ਆਪਾਂ। ਇਸ ਤੋਂ ਅੱਗੇ ਗੱਲ ਕਰੀਏ ਬਾਈ ਜੀ, ਆਪਣੇ ਕੋਲ ਇੱਕ ਬੁਲਟ ਹੈ ਜੀ, ਨੰਬਰ ਵੇਖੋ ਪਹਿਲਾਂ ਇਹਦਾ, 2500 ਨੰਬਰ ਹੈ ਜੀ ਇਹਦਾ, ਸਾਰਾ ਬੁਲਟ ਓਰੀਜਨਲ ਹੈ ਜੀ, ਬੈਂਡ ਸਲਾਂਸਰ ਇਹਦਾ ਚੇਂਜ ਹੋਇਆ ਹੋਇਆ, ਟਾਇਰ ਦੋਨੇ ਨਾਲ ਦੇ ਅਜੇ ਤੱਕ ਬਾਈ ਜੀ, ਟਾਇਰ ਦੋਨੇ ਨਾਲ ਦੇ ਬਾਈ ਜੀ। ਬਾਈ ਨੂੰ ਮੈਂ ਕਹਿਣਾ ਚਾਹੁੰਦਾ ਇੱਕ ਗੱਲ ਬਾਈ ਜੀ, ਮੀਟਰ ਚੈੱਕ ਜ਼ਰੂਰ ਕਰਾਓ ਜੀ, 5500 ਚੱਲਿਆ ਜੀ, ਮੇਰੀ ਗਰੰਟੀ ਫੁੱਲ ਗਰੰਟੀ ਜੀ, ਏਜੰਸੀ ਰਿਕਾਰਡ ਚੈੱਕ ਕਰਾ ਕੇ ਦੇਵਾਂਗੇ ਜੀ, ਸਪੈਸ਼ਲ ਬੁਲਟ ਹੈ ਜੀ, ਪੂਰਾ ਓਕੇ ਆ ਬੁਲਟ ਹੈ ਜੀ, ਸਾਰਾ ਓਰੀਜਨਲ ਬੁਲਟ ਹੈ ਜੀ। 2018 ਮਾਡਲ ਹੈ ਜੀ। ਜੇ ਆਪਾਂ ਰੇਟ ਦੀ ਗੱਲ ਕਰੀਏ, 1,48,000 ਰੁਪਏ ਡਿਮਾਂਡ ਹੈ ਜੀ ਆਪਣੀ ਇਹਦੀ। ਇਸ ਤੋਂ ਅੱਗੇ ਜੇ ਕਿਸੇ ਨੂੰ ਕਲਾਸਿਕ ਦੀ ਲੋੜ ਆ ਬਾਈ ਜੀ, ਆਪਣੇ ਕੋਲ ਕਲਾਸਿਕ ਚੈਰੀ ਕਲਰ ਦਾ ਖੜਾ ਜੀ ਇਸ ਟਾਈਮ, ਦੋਨੇ ਟਾਇਰ ਨਾਲ ਦੇ, ਬੈਂਡ ਸਲਾਂਸਰ ਓਰੀਜਨਲ ਲੱਗਿਆ ਜੀ ਇਹਨੂੰ, ਹੋਰਨ ਲੱਗੇ ਹੋਏ ਆ ਜੀ ਇਹਨੂੰ, ਅਤੇ ਮੀਟਰ ਦੀ ਆਪਾਂ 20,000 ਕਿਲੋਮੀਟਰ ਦੇ ਲਗਭਗ ਚੱਲਿਆ ਹੋਇਆ ਬਾਈ ਜੀ ਇਹ। 2017 ਮਾਡਲ ਹੈ ਜੀ ਇਹ, ਡਿਮਾਂਡ ਆਈ 1,35,000 ਰੁਪਏ ਜੀ। ਇਸ ਤੋਂ ਅੱਗੇ ਜੇ ਕਿਸੇ ਵੀਰ ਨੂੰ, ਕਿਸੇ ਨੂੰ ਕਲਾਸਿਕ 500cc ਲੋੜ ਹੈ ਜੀ, ਆਪਣੇ ਕੋਲ ਫੌਜੀ ਰੰਗ ਦਾ ਕਲਾਸਿਕ ਖੜਿਆ ਜੀ ਇਸ ਟਾਈਮ, ਸਾਰਾ ਬੁਲਟ ਓਰੀਜਨਲ ਹੈ ਜੀ, ਫਰੰਟ ਟਾਇਰ ਨਾਲ ਦਾ, ਪਿਛਲਾ ਚੇਂਜ ਹੋਇਆ ਹੋਇਆ, ਚੌੜਾ ਟਾਇਰ ਪਿਆ ਹੋਇਆ ਜੀ ਜੀ। ਬਾਈ ਜੀ ਕਿਲੋਮੀਟਰ 18,000-19,000 ਦੇ ਕਰੀਬ ਚੱਲਿਆ ਹੋਇਆ ਜੀ। ਜੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਸਾਰੇ ਮਾਰਕੀਟ 'ਚੋਂ ਸਸਤਾ ਰੇਟ ਆਈ ਹੈ ਇਹਦਾ, 1,05,000 ਰੁਪਇਆ ਰੇਟ ਹੈ ਜੀ। 2014 ਮਾਡਲ ਹੈ ਜੀ ਇਹ। ਜਿੰਨੇ ਵੀ ਆਪਾਂ ਤੁਹਾਨੂੰ ਵਹੀਕਲ ਦੇ ਰਹੇ ਹਾਂ, ਮਾਰਕੀਟ ਨਾਲੋਂ ਬੈਸਟ ਰੇਟ ਦੇਣ ਦੀ ਕੋਸ਼ਿਸ਼ ਕਰਾਂਗੇ ਜੀ। ਇਸ ਤੋਂ ਅੱਗੇ ਆਪਾਂ ਗੱਲ ਕਰੀਏ, ਜਮਾ RX 135cc ਹੈ ਜੀ। ਬਾਈ ਜੀ ਮੈਂ ਦਿਖਾਉਣਾ ਚਾਹੁੰਦਾ ਬਾਈ ਜੀ ਨੰਬਰ, ਸਪੈਸ਼ਲ ਨੰਬਰ ਹੈ ਜੀ ਇਹਦਾ, 2 ਅੱਖਰਾਂ ਨੰਬਰ ਹੈ ਜੀ, PB3C84 ਨੰਬਰ ਹੈ ਜੀ ਇਹਦਾ, ਦੋਨੇ ਟਾਇਰ ਨਵੇਂ ਪਵਾਏ ਜੀ, ਸਾਰਾ ਜਮ ਹੈ ਏ ਤੋਂ ਜੈਡ, ਓਰੀਜਨਲ ਜਮ ਹੈ ਜੀ ਇਹ। ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਇਹਦੇ ਨਾਲ ਦੇ ਟਾਇਰ ਸਾਡੇ ਕੋਲ ਅਜੇ ਤੱਕ ਪਏ ਹੈ ਜੀ, ਦੋਨੇ ਟਾਇਰ ਨਾਲ ਦੇ ਅਜੇ ਤੱਕ ਸਾਡੇ ਕੋਲ ਆ, ਸਾਰਾ ਓਰੀਜਨਲ ਹੈ ਜੀ, 35,000 ਕਿਲੋਮੀਟਰ ਚੱਲਿਆ ਜੀ ਇਹ, ਜਮ ਅਗੇ ਤੋਂ ਮਿਲ ਨਹੀਂ ਰਿਹਾ, ਸਪੈਸ਼ਲ ਜਮ ਹੈ ਜੀ। ਮਾਡਲ ਹੈ ਜੀ ਇਹ, 97 ਮਾਡਲ ਹੈ ਜੀ, ਰੇਟ ਹੈ 55,000 ਰੁਪਇਆ ਰੇਟ ਹੈ ਜੀ ਇਹਦਾ। ਜੇ ਆਪਾਂ ਅੱਗੇ ਗੱਲ ਕਰੀਏ, ਹਾਂਡਾ SS ਏ ਤੋਂ ਜੈਡ ਓਰੀਜਨਲ ਹੈ ਜੀ, ਅਜੇ ਤੱਕ ਟਾਇਰ ਨਾਲ ਦੇ ਹੈ ਜੀ ਇਹਦੇ, 99 ਮਾਡਲ ਹੈ ਜੀ ਇਹ, ਫਰੰਟ ਪਿਛਲਾ ਟਾਇਰ ਜਮਾਂ ਨਵਾਂ ਪਵਾਇਆ ਹੋਇਆ ਜੀ, ਸਾਰਾ ਓਰੀਜਨਲ, ਬਾਈਕ ਦੀ ਗਰੰਟੀ ਹੋਊਗੀ ਜੀ ਸਾਡੀ। ਜੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈ ਜੀ 60,000 ਰੁਪਇਆ ਰੇਟ ਹੈ ਜੀ ਇਹਦਾ, ਅਗਲਾ ਟਾਇਰ ਨਾਲ ਦਾ ਜੀ ਇਹਦਾ। ਜੇ ਆਪਾਂ ਅੱਗੇ ਗੱਲ ਕਰੀਏ ਜੀ, ਸਪੈਸ਼ਲ ਮੇਡ ਇਨ ਜਪਾਨ ਦਾ ਹੰਡ ਹੈ ਜੀ ਇਹ, ਮੇਡ ਇਨ ਜਪਾਨ, ਸਾਰਾ ਮੋਡੀਫਾਈ ਹੋਇਆ ਹੋਇਆ ਜੀ। ਬਾਈ ਜੀ ਨੂੰ ਮੈਂ ਕਹਿਣਾ ਚਾਹੁੰਦਾ, ਮੇਡ ਇਨ ਜਪਾਨ ਦਾ ਮਾਰਕਾ ਜ਼ਰੂਰ ਦਿਖਾਵੇ ਜੀ,
ਸਾਰਾ ਬਾਈਕ ਤਿਆਰ ਹੋਇਆ ਜੀ। ਇੰਜਨ ਦਾ ਕੰਮ ਏਜੰਸੀ ਦੇ ਵਿੱਚੋਂ ਹੋਇਆ ਜੀ। ਇਹਦਾ ਮਾਡਲ ਹੈ ਜੀ 82 ਮਾਡਲ ਹੈ ਜੀ। ਜੇ ਰੇਟ ਦੀ ਗੱਲ ਕਰੇ ਰੇਟ ਇਹਦਾ ਜੀ 55,000 ਰੁਪਏ ਰੇਟ ਹੈ ਜੀ। ਇਸ ਤੋਂ ਅੱਗੇ ਆਪਾਂ ਜੇ ਗੱਲ ਕਰੀਏ ਪ੍ਰੀਆ ਸਕੂਟਰ ਹੈ ਬਾਈ ਜੀ, ਇਹ ਜਰਾ ਮਿਲਦਾ ਨਹੀਂ ਪਿਆ ਜੀ। ਪ੍ਰੀਆ ਸਕੂਟਰ 84 ਮਾਡਲ ਹੈ ਜੀ। ਨੰਬਰ ਵੇਖੋ ਜੀ 84 84 ਨੰਬਰ ਹੈ ਜੀ। ਇਹਦਾ ਮਾਡਲ ਵੀ 84 ਹੈ, ਨੰਬਰ ਵੀ 84। 2K ਦਾ ਪੇਂਟ ਹੋਇਆ ਬਾਈ ਜੀ ਸਾਰਾ। ਇਹ 25-30,000 ਰੁਪਇਆ ਸਕੂਟਰ ਦੇ ਉੱਤੇ ਰੁਪਇਆ ਲਾਇਆ ਜੀ। ਇੰਜਨ ਦਾ ਸਾਰਾ ਓਵਰਆਲ ਕੰਮ ਹੋਇਆ ਜੀ। ਟਾਇਰ ਦੋਨੇ ਨਵੇਂ ਆ ਜੀ। ਸਾਰਾ ਓਕੇ ਸਕੂਟਰ ਹੈ ਜੀ ਇਹ। ਜੇ ਕਿਸੇ ਲੈਣਾ ਚਾਹਵਣ ਹੋਵੇ 84 ਮਾਡਲ ਹੈ, ਪ੍ਰਾਈਸ ਆ 45,000 ਰੁਪਇਆ। ਮੌਕੇ ਦੇ ਸਾਰਿਆਂ ਦਾ ਤੁਹਾਨੂੰ ਮਾਣ ਤਾਨ ਜ਼ਰੂਰ ਕਰਾਂਗੇ। ਬਾਕੀ ਬੁਲਟ ਆਪਾਂ ਅੰਦਰ ਥਵਾਉਂਦੇ, ਆਓ ਬਾਈ ਜੀ। ਜੇ ਆਪਾਂ ਬਾਈ ਜੀ ਗੱਲ ਕਰੀਏ, ਇਹ 2009 ਮਾਡਲ ਹੈ ਜੀ। ਨੰਬਰ ਸੋਹਣਾ ਲੱਗਿਆ, 20-30 ਨੰਬਰ ਹੈ ਜੀ ਇਹਦਾ। ਫਰੰਟ ਟਾਇਰ ਨਾਲ ਦਾ ਓਲਾਈ ਵੀ ਲੱਗੇ ਹੋਏ ਵੇ ਆ, ਬਫਿੰਗ ਬੁਫਿੰਗ ਕੀਤਾ ਜਮਾਂ ਰੈਡੀ ਆ। ਏ ਤੋਂ ਜੈਡ ਬੁਲਟ ਓਰੀਜਨਲ ਆਈ ਸਾਰਾ ਇਹ। ਜੋ ਚੀਜ਼ ਪਾਰਟ ਚੇਂਜ ਹੋਇਆ ਉਹ ਤੁਹਾਨੂੰ ਦੱਸਾਂਗੇ, ਪਾਰਟ ਚੇਂਜ ਹੋਇਆ ਨਹੀਂ ਹੋਇਆ, ਇਹਦੀ ਟੈਂਕੀ ਚੇਂਜ ਹੋਈ ਹੈ ਬਾਈ ਜੀ ਇਕੱਲੀ, ਠੀਕ ਹੈ। ਬਾਕੀ ਸਾਰਾ ਬੁਲਟ ਓਰੀਜਨਲ ਹੈ ਜੀ। ਬੈਂਟ ਸਲੈਂਸਰ ਚੇਂਜ ਹੋਇਆ, 2009 ਮਾਡਲ ਹੈ ਜੀ। ਜੇ ਆਪਾਂ ਪ੍ਰਾਈਸ ਦੀ ਗੱਲ ਕਰੀਏ ਤਾਂ 1,60,000 ਰੁਪਏ ਮੰਗ ਰਹੇ ਹਾਂ ਆਪਾਂ, ਬਾਕੀ ਮੌਕੇ 'ਤੇ ਮਾਣ ਤਾਨ ਕਰਾਂਗੇ ਜੀ। ਇਸ ਤੋਂ ਅੱਗੇ ਆਪਾਂ ਗੱਲ ਕਰੀਏ ਜੀ, ਮਾਡਲ 2017 ਮਾਡਲ ਹੈ ਜੀ, ਸਟੈਂਡਰਡ ਬਾਈਕ ਹੈ ਜੀ। 2017 ਮਾਡਲ ਆ, ਓਲਾਈ ਵੀ ਲੱਗੇ ਹੋਏ ਵੇ ਆ, ਸਲੈਂਸਰ ਚੇਂਜ ਹੈ ਜੀ, ਸਾਰਾ ਓਰੀਜਨਲ ਬੁਲਟ ਹੋਊਗਾ ਜੀ ਇਹ। 65 ਨੰਬਰ ਹੈ ਜੀ, ਦੂਜੇ ਓਨਰ 'ਤੇ ਹੈ ਜੀ ਇਹ। ਜੇ ਆਪਾਂ ਮੀਟਰ ਦੀ ਗੱਲ ਕਰੀਏ, 29,000 ਕਿਲੋਮੀਟਰ ਇਹਨਾਂ ਚੱਲਿਆ ਹੋਇਆ ਜੀ। ਜੇ ਰੇਟ ਦੀ ਗੱਲ ਕਰੀਏ, ਰੇਟ ਆਈ 1,40,000 ਰੁਪਇਆ ਡਿਮਾਂਡ ਹੈ ਜੀ, ਬਾਕੀ ਮੌਕੇ 'ਤੇ ਲੈਸ ਹੋ ਜੂਗਾ ਜੀ। ਅੱਗੇ ਬਾਈ ਜੀ 2015 ਮਾਡਲ ਹੈ ਜੀ, ਦੋਨੋਂ ਟਾਇਰ ਨਾਲ ਦੇ ਬਾਈ ਜੀ ਇਹਦੇ। ਬੈਂਟ ਸਲੈਂਸਰ ਚੇਂਜ ਹੈ ਜੀ, ਪ੍ਰੋਪਰ ਨੰਬਰ ਹੈ ਜੀ ਇਹ, ਸਾਰਾ ਓਰੀਜਨਲ ਬੁਲਟ ਹੈ ਜੀ। ਜੇ ਆਪਾਂ ਕਿਲੋਮੀਟਰ ਦੀ ਗੱਲ ਕਰੀਏ, 25,000 ਕਿਲੋਮੀਟਰ ਚੱਲਿਆ ਹੋਇਆ ਜੀ। 15 ਮਾਡਲ ਆ, ਰੇਟ ਆ ਜੀ 1,28,000 ਰੁਪਇਆ ਰੇਟ ਹੈ ਜੀ ਇਹਦਾ। ਅੱਗੇ ਜੀ 2010 ਮਾਡਲ ਆ ਜੀ ਆਪਣੇ ਕੋਲ, ਇਹ ਪੁੱਠਿਆਂ ਵਾਲਾ ਜੀ। ਪੁੱਠਿਆਂ ਵਾਲਾ ਮਾਰਕੀਟ ਬਹੁਤ ਜ਼ਿਆਦਾ ਇਸ ਟਾਈਮ, ਪੁੱਠਿਆਂ ਵਾਲੇ ਦੀ ਵਧੀਆ ਸਾਫ਼ ਚੀਜ਼ ਘੱਟ ਮਿਲ ਰਹੀ ਹੈ ਮਾਰਕੀਟ ਦੇ ਵਿੱਚੋਂ। ਪੂਰਾ ਓਰੀਜਨਲ ਬੁਲਟ ਆ ਜੀ, ਇਹ ਤੋਂ ਜੈੱਡ ਹੈ ਜੀ ਇਹ। ਉਹ ਲਾਈਵ ਲੱਗੇ ਹੋਏ ਜੀ। ਫਰੰਟ ਟਾਇਰ ਨਾਲ ਦਾ ਬਾਈ ਜੀ ਨੂੰ ਦਿਖਾਉਣਾ ਚਾਹੁੰਦਾ ਟਾਇਰ ਬਾਈ ਜੀ, ਫਰੰਟ ਟਾਇਰ ਜ਼ਰੂਰ ਦਿਖਾ ਦੇਣ, ਫਰੰਟ ਟਾਇਰ ਨਾਲ ਦਾ ਜੀ। ਜੇ ਆਪਾਂ ਕਿਲੋਮੀਟਰ ਦੀ ਗੱਲ ਕਰੀਏ, 15,748 ਕਿਲੋਮੀਟਰ ਚੱਲਿਆ ਹੋਇਆ ਜੀ। ਆਪਣੀ ਗਰੰਟੀ ਹੋਊ ਜੀ, ਮੀਟਰ ਫੁੱਲ ਗਰੰਟੀ ਜੀ ਆਪਣੀ। 2010 ਮਾਡਲ ਆ ਜੀ, ਰੇਟ ਆਈ 1,80,000 ਰੁਪਇਆ ਰੇਟ ਆ ਜੀ ਇਹਦਾ। ਬਾਕੀ ਡਿਮਾਂਡ ਮੰਗ ਰਹੇ ਹਾਂ ਆਪਾਂ 1,80,000, ਮੌਕੇ 'ਤੇ ਆਏ ਦਾ ਮਾਣ ਤਾਨ ਜ਼ਰੂਰ ਹੋਊਗਾ ਜੀ। ਅੱਗੇ ਜੇ ਆਪਾਂ ਗੱਲ ਕਰੀਏ, 2013 ਮਾਡਲ ਆ ਜੀ ਇਹ, PV29 ਮੋਗਾ ਨੰਬਰ ਆ, ਸਾਰਾ ਓਰੀਜਨਲ ਬਾਈਕ ਹੈ ਜੀ ਇਹ। ਉਹ ਲਾਈਵ ਲੱਗੇ ਹੋਏ ਆ ਜੀ, ਬੈਂਡ ਸਲੈਂਸਰ ਇਹਨੂੰ ਚੇਂਜ ਆ, ਸਾਰਾ ਓਰੀਜਨਲ ਨਾਲ ਦੇ ਟਾਇਰ ਆ ਦੋਨੇ ਦੇ। ਇਹ ਕਿਲੋਮੀਟਰ ਚੱਲਿਆ ਜੀ 21,000 ਕਿਲੋਮੀਟਰ ਚੱਲਿਆ ਹੋਇਆ ਜੀ। 13 ਮਾਡਲ ਆ, ਰੇਟ ਦੀ ਗੱਲ ਕਰੀਏ 1,18,000 ਰੁਪਇਆ ਰੇਟ ਆ ਜੀ ਇਹਦਾ। ਅੱਗੇ ਬਾਈ ਜੀ ਦਿਖਾਉਣਾ ਚਾਹੁੰਦੇ ਆਪਾਂ 2017 ਮਾਡਲ ਆ ਜੀ, 2017 ਮਾਡਲ ਆ ਜੀ, ਸਾਰਾ ਓਰੀਜਨਲ ਬਾਈਕ ਆ, ਉਹ ਲਾਈਵ ਲੱਗੇ ਹੋਏ ਆ ਦੋਨੇ ਟਾਇਰ ਨਾਲ ਦੇ ਜੀ ਇਹਦੇ। ਜੇ ਆਪਾਂ ਮੀਟਰ ਦੀ ਗੱਲ ਕਰੀਏ, ਇਹ ਚੱਲਿਆ ਵਾ 22,951 ਕਿਲੋਮੀਟਰ ਚੱਲਿਆ ਜੀ। ਇਹਦਾ ਰੇਟ ਆ ਜੀ 1,40,000 ਰੁਪਇਆ ਡਿਮਾਂਡ ਕਰ ਰਹੇ ਹਾਂ ਜੀ ਆਪਾਂ। ਬਾਕੀ ਮੌਕੇ 'ਤੇ ਸਾਰੇ ਬੁਲਟ ਸਾਰੇ ਵਹੀਕਲਾਂ 'ਚੋਂ ਮਾਣ ਤਾਂ ਰੇਟ ਦਾ ਜ਼ਰੂਰ ਹੋਊਗਾ। ਕੁਛ ਵੀਰਾਂ ਧਿਆਨ 'ਚ ਹੋਊਗੀ ਬਾਈ ਜੀ ਕਿ ਇੰਨੇ ਸਸਤੇ ਡਾਊਨ ਮਾਡਲ ਸਟਾਰਟ ਹੁੰਦੇ ਜਾਂ ਨਹੀਂ ਹੁੰਦੇ। ਨਵੇਂ ਤਾਂ ਬਾਈ ਜੀ ਸਾਰੇ ਸਟਾਰਟ ਹੁੰਦੇ ਹੀ ਆ। ਤੁਹਾਨੂੰ ਪਹਿਲਾਂ ਸਭ ਤੋਂ ਪਹਿਲਾਂ 84 ਮਾਡਲ ਬੁਲਟ ਸਟਾਰਟ ਕਰਕੇ ਦਿਖਾਵਾਂਗੇ, ਉਦੋਂ ਅੱਗੇ ਜਾਮਾ ਪ੍ਰੀਆ ਸਾਰੇ ਸਟਾਰਟ ਕਰਕੇ ਬਾਈ ਜੀ ਦਿਖਾਵਾਂਗੇ। ਆ ਦਿਖਾਇਓ ਬਾਈ ਜੀ, ਪਹਿਲੀ ਕੈਕ ਸਟਾਰਟ ਆ ਬਾਈ ਜੀ ਬੁਲਟ, ਪਹਿਲੀ ਕੈਕ ਸਟਾਰਟ ਆ, ਠੀਕ ਹੈ ਜੀ। ਬਾਕੀ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਜਾਮਾ ਸਟਾਰਟ ਕਰਕੇ ਦਿਖਾਉਂਦੇ ਬਾਈ ਜੀ, ਆ ਜਾਓ। ਠੀਕ ਹੈ ਬਾਈ ਜੀ, ਹੁਣ ਆ ਜਾਓ, ਤੁਹਾਨੂੰ ਹਾਂਡਾ ਵੀ ਸਟਾਰਟ ਕਰਕੇ ਦਿਖਾਈ ਦੇਈਏ ਜੀ। ਬਾਈ ਜੀ ਮੇਡ ਇਨ ਜਪਾਨ ਦਾ ਹਾਂਡਾ ਜੀ ਇਹ। ਤੇ ਜੀ ਆਵਾਜ਼ ਸੁਣੋ ਜੀ, ਬਹੁਤ ਪਿਆਰੀ ਆਵਾਜ਼ ਹੈ ਜਿਹਦੀ। ਅੱਗੇ ਜੀ ਆਪਾਂ 84 ਮਾਡਲ ਸਕੂਟਰ ਤੁਹਾਨੂੰ ਸਟਾਰਟ ਕਰਕੇ ਦਿਖਾਉਂਦੇ ਹਾਂ ਜੀ।
84 ਹੈ ਬਾਈ ਜੀ। ਤੁਹਾਨੂੰ ਅਸੀਂ ਜਮ ਆ ਸਕੂਟਰ ਹੈ ਜੀ 84 ਮਾਡਲ ਸਟਾਰਟ ਕਰਕੇ ਦਿਖਾਇਆ, ਪਹਿਲੀ ਕੈਕ ਸਟਾਰਟ ਹੈ ਜੀ, ਹਾਂਡਾ ਸਟਾਰਟ ਹੈ ਪਹਿਲੀ ਕੈਕ। ਇਦੂ ਬਾਅਦ ਆਪਾਂ ਗੱਲ ਕਰੀਏ 84 ਮਾਡਲ ਤੁਹਾਨੂੰ ਮੈਂ ਸਟਾਰਟ ਕਰਕੇ ਦਿਖਾਇਆ ਜੀ, ਪਹਿਲੀ ਜਾਂ ਦੂਜੀ ਕੈਕ ਸਟਾਰਟ ਹੋਊਗਾ ਜੀ ਇਹ। ਸਾਡੀ ਇਹ ਸੋਚ ਆ ਕਿ ਤੁਹਾਨੂੰ ਚੰਗੀ ਚੀਜ਼ ਅਸੀਂ ਪ੍ਰੋਵਾਈਡ ਕਰੀਏ ਤੇ ਅੱਗੇ ਤੋਂ ਅਸੀਂ ਆਪਣੇ ਕਸਟਮਰ ਸਾਡੇ ਆਪਦੇ ਨਾਲ ਜੁੜੀਏ ਅਸੀਂ। ਸੋ ਦੋਸਤੋ, ਜਿਸ ਤਰ੍ਹਾਂ ਕਿ ਤੁਸੀਂ ਅੱਜ ਦੇਖਿਆ, ਅੱਜ ਆਪਣੇ ਕੋਲ ਪ੍ਰੀਆ ਸਕੂਟਰ, ਯਾਮਾ, ਹੋਂਡਾ, ਇਸ ਤੋਂ ਇਲਾਵਾ ਬੁਲਟ ਜਿਹੜੇ ਆ ਉਹ ਵੀ 45,000 ਦੇ ਸਟਾਰਟਿੰਗ ਪ੍ਰਾਈਸ, ਉਹਦੇ 'ਚ ਵੀ ਤੁਹਾਨੂੰ ਅੱਜ ਤੇ ਮਾਣਤਾਨ ਹੋਊਗਾ। ਬਹੁਤ ਹੀ ਮਜ਼ੇਦਾਰ ਵੀਡੀਓ, ਬਹੁਤ ਹੀ ਮਜ਼ੇਦਾਰ ਸਟੋਕ ਅੱਜ ਦਾ ਸੀਗਾ। ਡੀਲਰ ਦੀਆਂ ਡਿਟੇਲ ਜਿਹੜੀਆਂ ਸਕਰੀਨ 'ਤੇ ਡਿਸਕ੍ਰਿਪਸ਼ਨ 'ਚ ਤੁਹਾਨੂੰ ਮਿਲ ਜਾਣਗੀਆਂ। ਅੱਜ ਦੀ ਵੀਡੀਓ 'ਚ ਬਸ ਇੰਨਾ ਹੀ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਪਣਾ ਸਪੋਰਟ ਬਣਾਈ ਰੱਖਿਓ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ 'ਚ ਕੁਛ ਨਵੇਂ ਸਟੋਕ ਦੇ ਨਾਲ।